ਤੁਸੀਂ ਦੇਖ ਰਹੇ ਹੋ ਸਾਂਝ ਟੀਵੀ ਨਿਊਜ਼ ਪੋਰਟਲ। ਫਲੋਰ ਹਲਕੇ ਦੇ ਸਤਲੁਜ ਦਰਿਆ ਦੇ ਨਜ਼ਦੀਕ ਹੋ ਰਹੀ ਨਜਾਇਜ਼ ਮਾਈਨਿੰਗ ਦਾ ਮਾਮਲਾ ਸਾਹਮਣੇ ਆਇਆ, ਜਿਸ ਦਾ ਪ੍ਰਗਟਾਵਾ ਕਰਦੇ ਹੋਏ ਸੋਸ਼ਲ ਵਰਕਰ ਅਮੀਰ ਚੰਦ ਸ਼ਾਹਪੁਰੀ ਨੇ ਦੱਸਿਆ ਕਿ ਫਲੋਰ ਦੇ ਨਜ਼ਦੀਕ ਪਿੰਡ ਸੇਲਕੀਆਣਾ ਵਿਖੇ 5.5 ਏਕੜ ਦੀ ਖੱਡ ਮਨਜ਼ੂਰ ਕੀਤੀ ਗਈ ਹੈ, ਲੇਕਿਨ ਰੇਤ ਮਾਫੀਆ ਵੱਲੋਂ ਰਾਏਪੁਰ ਅਰਾਈਆਂ ਪਿੰਡ ਦੀ ਜ਼ਮੀਨ ਚੋਂ ਕੱਢੀ ਜਾ ਰਹੀ ਹੈ ਤੇ ਹੁਣ ਰਾਜੌਰੀ ਤੱਕ ਰੇਤੇ ਦੀ ਖੱਡ ਪੁੱਟੀ ਜਾ ਰਹੀ ਹੈ। ਉਹਨਾਂ ਕਿਹਾ ਕਿ ਇਹ ਸਭ ਜਲੰਧਰ ਦੇ MP ਦੀ ਮਿਲੀ ਭਗਤ ਨਾਲ ਹੋ ਰਿਹਾ, ਜਿਸ ਦੇ ਨਾਲ ਹੀ ਉਹਨਾਂ ਪੰਜਾਬ ਦੇ ਰਾਜਪਾਲ ਅਤੇ ਭਾਰਤੀ ਚੋਣ ਕਮਿਸ਼ਨ ਤੋਂ ਇਹ ਨਜਾਇਜ਼ ਮਾਈਨਿੰਗ ਬੰਦ ਕਰਵਾਉਣ ਦੀ ਮੰਗ ਕੀਤੀ ਹੈ। ਮੈਂ ਸੋਸ਼ਲ ਵਰਕਰ ਹਾਂ। ਮੈਂ ਇੱਕ ਦਿਨ ਦਰਿਆ 'ਤੇ ਗਿਆ ਸੀ, ਇੱਧਰ ਦੇਖ ਕੇ 5-4 ਦਿਨ ਹੋ ਗਿਆ। ਉੱਥੇ ਮੈਂ ਦੇਖਿਆ ਵੀ ਉੱਥੇ ਬੜੀਆਂ ਮਸ਼ੀਨਾਂ ਲੱਗੀਆਂ ਹੋਈਆਂ, ਟਿੱਪਰ ਭਰੀ ਜਾ ਰਹੇ ਨੇ, ਰੇਤੇ ਦੇ ਦਰਿਆ ਨੂੰ ਬੜਾ ਡੂੰਘਾ ਪੱਟੀ ਜਾ ਰਹੇ ਆ। ਅਤੇ ਮੈਂ ਫਿਰ ਉੱਥੇ ਆਲੇ ਦੁਆਲੇ ਲੋਕਾਂ ਨੂੰ ਪੁੱਛਿਆ ਵੀ ਇੰਨੀ ਮਸ਼ੀਨਰੀ ਇੱਥੇ ਖੜ੍ਹੀ ਆ ਅੰਦਰ, ਇਹ ਕਿੱਥੋਂ ਆਈ ਆ? ਮੈਨੂੰ ਕੁਛ ਪਤਾ ਲੱਗਾ ਕਿ ਉਹਨਾਂ ਨੇ ਕਿਹਾ ਵੀ ਇਹ ਜਿਹੜੀ ਖੱਡ ਆ ਨਾ ਰੇਤੇ ਦੀ ਮਨਜ਼ੂਰ ਸ਼ੁਦਾ, ਉਹ ਹੈਗੀ ਪਿੰਡ ਸੇਲਕੀਆਣੇ 'ਚ 5.5 ਖੇਤਾਂ ਦੀ। ਪਰ ਇਹ ਉੱਥੋਂ ਸੇਲਕੀਆਣੇ ਤੋਂ ਪੱਟਦੇ ਰੈਪੁਰ ਰਜੌਰੀ ਦੀ ਜ਼ਮੀਨ 'ਚ ਆ ਵੜਿਆ। ਮੈਂ ਇਹ ਕਹਿਣਾ ਚਾਹੁੰਦਾ ਪ੍ਰਸ਼ਾਸਨ ਨੂੰ, ਖਾਸ ਕਰਕੇ ਇਲੈਕਸ਼ਨ ਕਮਿਸ਼ਨ ਨੂੰ, ਕਿ ਜੇ ਹੁਣ ਵੀ ਇਹ ਜਿਹੜੀ ਗੈਰ ਕਾਨੂੰਨੀ ਚੱਲ ਰਹੀ ਖੱਡ ਬੰਦ ਨਾ ਹੋਈ ਤਾਂ ਫਿਰ ਸ਼ਾਇਦ ਇਹ ਕਦੀ ਬੰਦ ਹੋਊਗੀ। ਤੁਸੀਂ ਐਲੀਗੇਸ਼ਨ ਲਾ ਰਹੇ ਕਿੱਦਾਂ ਵੀ ਇਹ 5 ਕਿੱਲਿਆਂ ਤੋਂ ਜ਼ਿਆਦਾ ਇਹ ਖੱਡ? ਇੱਦਾਂ ਦੇਖ ਲਓ ਜਾ ਕੇ, ਮੈਂ ਤਾਂ ਮੂਵੀ ਬਣਾ ਕੇ ਲਿਆਂਦੀ ਆ, ਉਹ ਦੇਖਤੀ ਆ ਤੁਹਾਨੂੰ। ਅਤੇ ਉਹਦੀ ਜਿਹੜੀ ਖੱਡ ਦੀ ਜਿਹੜੀ ਮਨਜ਼ੂਰ ਸ਼ੁਦਾ ਹੈ ਉਹ 5.5 ਏਕੜ ਦੀ ਆ, ਅਤੇ ਇਹ ਮੇਰਾ ਖਿਆਲ 50-60 ਕਿੱਲੇ ਪੱਟ ਲਏ ਹੁਣ ਇਹਨਾਂ ਰੇਤੇ ਦੇ, ਔਰ ਪੱਟੀ ਜਾ ਰਹੇ ਨੇ ਤੜਾ ਤੜ। ਹੋਰ ਵੀ ਕੋਈ ਐਲੀਗੇਸ਼ਨ ਇੱਥੇ ਲੱਗ ਰਿਹਾ? ਕੋਈ ਇਹ ਖੱਡਾਂ ਜਿਹੜੀਆਂ ਲੋਕ ਗੱਲਾਂ ਕਰਦੇ ਆ ਵੀ ਇਹ ਸਿਆਸੀ ਬੰਦਿਆਂ ਦੀ ਸਰਪ੍ਰਸਤੀ ਤੋਂ ਬਿਨਾਂ ਨਹੀਂ ਚੱਲ ਸਕਦੀਆਂ, ਅਤੇ ਉਹਨਾਂ ਲੋਕਾਂ ਨੇ ਬੇਨਾਮੀ ਟਿੱਪਰ ਪਾ ਕੇ ਵੀ ਇੱਥੇ ਆਪਣੇ ਰੱਖੇ ਆ, ਰੇਤੇ ਦਾ ਵਪਾਰ ਵੀ ਕਰਦੇ ਨੇ ਜਿਹੜੇ ਸਾਡੇ ਸਿਆਸੀ ਲੀਡਰ ਹੈ, ਖਾਸ ਕਰਕੇ ਸੱਤਾਧਾਰੀ ਪਾਰਟੀ ਨਾਲ ਜਿਹੜੇ ਸੰਬੰਧਿਤ ਆ। ਪਹਿਲਾਂ ਪਿਛਲੀ ਸੱਤਾਧਾਰੀ ਪਾਰਟੀ ਨਾਲ ਸੰਬੰਧਿਤ ਸੀ, ਹੁਣ ਨਵੀਂ ਨਾਲ ਆ। ਕਿਹਦੀ ਖੱਡ ਹੈ ਪਤਾ ਕੁਛ ਇਹਦੇ ਬਾਰੇ? ਲੁਧਿਆਣੇ ਦੀ ਕੋਈ ਪਾਰਟੀ ਹੈ, ਇਹ ਨਹੀਂ ਮੈਨੂੰ ਨਾਮ ਦਾ ਨਹੀਂ ਪਤਾ। ਜਦੋਂ ਇਸ ਮਾਮਲੇ ਸੰਬੰਧੀ ਫਲੋਰ SDM ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਉਹ ਇਸ ਦੀ ਜਾਂਚ ਕਰਵਾਉਣਗੇ, ਜੇਕਰ ਨਜਾਇਜ਼ ਮਾਈਨਿੰਗ ਪਾਈ ਗਈ ਤਾਂ ਉਸ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਇਹਦੇ ਬਾਰੇ ਮੈਂ ਹੁਣੇ ਤੁਸੀਂ ਮੇਰੇ ਧਿਆਨ 'ਚ ਲਿਆਂਦਾ ਹੈ ਅਤੇ ਮੈਂ STO ਮਾਈਨਿੰਗ ਨੇ ਮਿਸਟਰ ਬਲਬੀਰ ਰਾਜ ਉਹਨਾਂ ਦੀ ਡਿਊਟੀ ਲਗਾ ਦਿੱਤੀ ਹੈ, ਕੰਸਰਨਡ SHO ਅਤੇ DSP ਨੂੰ ਨਾਲ ਲੈ ਕੇ ਉੱਥੇ ਜਾਣਗੇ ਮੌਕੇ 'ਤੇ। ਜੇ ਕੋਈ ਕਿਸੇ ਤਰ੍ਹਾਂ ਦੀ ਵੀ ਕੋਈ ਇਲੀਗਲ ਮਾਈਨਿੰਗ ਪਾਈ ਗਈ ਤਾਂ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ। 2 ਦਿਨ ਪਹਿਲੇ ਵੀ ਮੇਰੇ ਧਿਆਨ 'ਚ ਇੱਦਾਂ ਹੀ ਆਇਆ ਸੀ ਅਤੇ ਮੈਂ ਉਸੇ ਵੇਲੇ ਆਪਣੀ ਟੀਮ ਭੇਜ ਕੇ ਉਹਨਾਂ ਦੇ ਖਿਲਾਫ FIR ਵੀ ਕਰਵਾਈ ਹੈ, ਔਰ ਜੋ ਲੀਗਲ ਕਾਰਵਾਈ ਬਣਦੀ ਸੀ ਉਹ ਸਾਰੀ ਕਰਵਾ ਦਿੱਤੀ ਗਈ ਹੈ। ਅਤੇ ਹੁਣ ਵੀ ਕਿਸੇ ਨੂੰ ਵੀ ਚਾਹੇ ਜੋ ਮਰਜ਼ੀ ਹੋਏ, ਭਾਵੇਂ ਇਲੈਕਸ਼ਨ ਦਾ ਟਾਈਮ ਹੈ ਜਾਂ ਉਹ ਵੈਸੇ ਵੀ, ਕਿਸੇ ਨੂੰ ਇਲੀਗਲ ਮਾਈਨਿੰਗ ਬਿਲਕੁਲ ਨਹੀਂ ਕਰਨ ਦਿੱਤੀ ਜਾਏਗੀ। ਜੋ ਵੀ ਗੌਰਮੈਂਟ ਵੱਲੋਂ ਲਾਈਸੈਂਸ ਇਸ਼ੂ ਕੀਤੇ ਗਏ ਆ ਜਾਂ ਜੋ ਵੀ ਪੋਲਿਸੀ ਬਣਾਈ ਹੈ ਉਸੇ ਤਹਿਤ ਹੀ ਸਿਰਫ ਮਾਈਨਿੰਗ ਅਲਾਓ ਕੀਤੀ ਜਾਏਗੀ। ਹੋਰ ਕਿਸੇ ਵੀ ਸ਼ਖਸ ਨੇ ਜੇ ਕੋਈ ਗਲਤ ਗੈਰ ਕਾਨੂੰਨੀ ਢੰਗ ਨਾਲ ਕੀਤੀ ਗਈ ਤਾਂ ਉਸਨੂੰ ਕਾਨੂੰਨ ਦਾ ਸਾਹਮਣਾ ਕਰਨਾ ਪਏਗਾ। ਫਲੋਰ ਤੋਂ ਰਾਜਕੁਮਾਰ ਨੰਗਲ ਦੀ ਰਿਪੋਰਟ। ਤੁਸੀਂ ਦੇਖ ਰਹੇ ਹੋ ਸਾਂਝ TV ਨਿਊਜ਼ ਪੋਰਟਲ।